ਹੈਲੋ एवरीवन ਵੈਲਕਮ ਬੈਕ ਟੂ ਮਾਈ ਚੈਨਲ। ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਐਂਡ ਇੱਕ ਵਾਰੀ ਫਿਰ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ ਮੈਂ ਕਰ ਰਹੀ ਹਾਂ ਘਰ ਦੀ ਕਲੀਨਿੰਗ ਕਿਉਂਕਿ ਜਸਟ ਲੰਚ ਫਿਨਿਸ਼ ਕੀਤਾ ਸੀ। ਅਸੀਂ ਆਪਣਾ ਲੰਚ ਫਿਨਿਸ਼ ਕਰਨ ਤੋਂ ਬਾਅਦ ਹਸਬੈਂਡ ਚਲ ਗਏ ਕੰਮ ਤੇ ਤੇਗਵੀਰ ਨੇ ਘਰ ਪੂਰਾ ਕੀਤਾ ਸੀ ਮੈਸ ਤੇ ਉਹਦੇ ਮੈਂ ਚੱਕ ਰਹੀ ਹਾਂ ਸਾਰੇ ਟੋਏ ਵਗੈਰਾ ਕਲੀਨ ਕਰ ਰਹੀ ਹਾਂ ਘਰ ਨੂੰ। ਤੇ ਸਪੈਸ਼ਲੀ ਬੱਚਿਆਂ ਦੇ ਨਾਲ ਘਰ ਨੂੰ ਕਲੀਨ ਰੱਖਣਾ ਬਹੁਤ ਹੀ ਇੱਕ ਵੱਡਾ ਕੰਮ ਹੁੰਦਾ ਤੁਹਾਡਾ ਪੂਰੇ ਦਿਨ 'ਚ। ਜੇ ਮੈਂ ਲਿਵਿੰਗ ਏਰੀਆ ਕਲੀਨ ਕਰਦੀ ਹਾਂ ਤੇਗਵੀਰ ਰੂਮ 'ਚ ਖਲਾਰਾ ਪਾਉਂਦਾ ਆ, ਜੇ ਮੈਂ ਰੂਮ ਕਲੀਨ ਕਰਦੀ ਹਾਂ ਤੇਗਵੀਰ ਬਾਹਰ ਆ ਕੇ ਗੇਮਸ ਪਲੇ ਕਰਦਾ ਆ। ਇਸ ਲਈ ਇਟਸ ਟੂ ਹਾਰਡ ਟੂ ਕਲੀਨ ਹੋਮ ਸਪੈਸ਼ਲੀ ਇਸ ਲੋਕਡਾਊਨ ਵਿੱਚ। ਅਤੇ ਕਿਉਂਕਿ ਬੱਚੇ ਤਾਂ ਆਲ ਦਾ ਟਾਈਮ ਘਰ 'ਚ ਹੀ ਹੁੰਦੇ ਆ ਅਤੇ ਵੈਰੀ ਹਾਰਡ ਕਿ ਤੁਸੀਂ ਆਪਣੇ ਘਰ ਨੂੰ ਕਲੀਨ ਰੱਖ ਸਕੋ। ਮੈਨੂੰ ਤਾਂ ਲੱਗਦਾ ਮੈਂ ਦਿਹਾੜੀ 'ਚ 10 ਵਾਰ ਵੈਕਿਊਮ ਕਰਦੀ ਹਾਂ ਘਰ 'ਚ ਅਤੇ 10ਵੀਂ ਵਾਰੀ ਗੰਦ ਪੈਂਦਾ ਆ। ਅਤੇ ਇੱਥੇ ਮੈਂ ਸਾਰਾ ਟਾਈਡੀ ਅਪ ਕਰ ਲਿਆ ਸੀ ਘਰ ਨੂੰ ਅਤੇ ਉਸ ਤੋਂ ਬਾਅਦ ਮੈਂ ਕਰ ਰਹੀ ਹਾਂ ਵੈਕਿਊਮ ਤੋਂ ਬਾਅਦ ਮੋਪ ਐਂਡ ਡਿਸ਼ਿਸ ਕਲੀਨ ਕਰੂੰਗੀ। ਅਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਅੱਜ ਇੱਕ ਬਹੁਤ ਹੀ ਵਧੀਆ ਰੈਸਿਪੀ ਸੈਂਡਵਿਚ ਰੈਸਿਪੀ ਅਤੇ ਉਮੀਦ ਤੁਹਾਨੂੰ ਪਸੰਦ ਆਊਗੀ ਇਹ ਵਾਲੀ ਰੈਸਿਪੀ। ਅਤੇ ਪਲੀਜ਼ ਟਰਾਈ ਜ਼ਰੂਰ ਕਰਨਾ ਅਤੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਤੁਹਾਨੂੰ ਕਿੱਦਾਂ ਦੀ ਲੱਗੀ। ਕਲੀਨਿੰਗ ਹੋ ਗਈ ਹੈ ਫਿਨਿਸ਼। ਹੁਣ ਮੈਂ ਲਗਾ ਰਹੀ ਹਾਂ ਇੱਕ ਫਰੈਗਨੈਂਸ ਵਾਲੀ ਕੈਂਡਲ ਅਤੇ ਜਿਹਦੇ ਨਾਲ ਮੈਨੂੰ ਬਹੁਤ ਹੀ ਪੋਜ਼ੀਟਿਵ ਐਨਰਜੀ ਮਿਲਦੀ ਹੈ। ਜਦੋਂ ਕੋਈ ਘਰ 'ਚ ਕੋਈ ਕੈਂਡਲ ਲੱਗੀ ਹੁੰਦੀ ਹੈ ਮੈਨੂੰ ਬਹੁਤ ਹੀ ਪੋਜ਼ੀਟਿਵ ਐਨਰਜੀ ਮਿਲਦੀ ਆ ਅਤੇ ਤੁਸੀਂ ਵੀ ਇਹ ਵਾਲੀ ਟ੍ਰਿਕ ਅਜਮਾ ਸਕਦੇ ਆ। ਅਤੇ ਹੁਣ ਮੈਂ ਪੀਊਂਗੀ ਇੱਕ ਹੌਟ ਕੱਪ ਆਫ ਕੌਫੀ ਅਤੇ ਮੈਂ ਬਹੁਤ ਹੀ ਸਿੰਪਲ ਤਰੀਕੇ ਨਾਲ ਇਹ ਵਾਲੀ ਕੌਫੀ ਬਣਾਉਂਦੀ ਹਾਂ ਕਿਉਂਕਿ ਸ਼ਾਮ ਨੂੰ ਮਨਦੀਪ ਗਏ ਹੁੰਦੇ ਆ ਕੰਮ 'ਤੇ ਅਤੇ ਮੈਂ ਬਹੁਤ ਹੀ ਸਿੰਪਲ ਜਿਹੀ ਕੌਫੀ ਪੀਂਦੀ ਹਾਂ ਅਤੇ ਹੌਟ ਵਾਟਰ ਵਾਲੀ ਜਸਟ ਮਿਲਕ ਅਤੇ ਕੌਫੀ ਐਂਡ ਮੈਂ ਸ਼ੂਗਰ ਨਹੀਂ ਪਾਉਂਦੀ ਇਹਦੇ ਵਿੱਚ। ਸ਼ੂਗਰ ਦੀ ਬਜਾਏ ਮੈਂ ਗੁੜ ਪਾ ਲੈਂਦੀ ਹੁੰਦੀ ਹਾਂ ਜਿਹਨੂੰ ਜੈਗਰੀ ਕਹਿੰਦੇ ਆ ਅਤੇ ਜਸਟ ਹੌਟ ਵਾਟਰ ਅਤੇ ਇੱਦਾਂ ਮੈਂ ਇੰਜੋਏ ਕਰੂੰਗੀ ਆਪਣੀ ਕੌਫੀ ਹੁਣ ਇਸ ਟਾਈਮ। ਅਤੇ ਹਾਫ ਐਨ ਆਵਰ ਮੈਂ ਵਾਚ ਕਰੂੰਗੀ TV ਅਤੇ ਉਸ ਤੋਂ ਬਾਅਦ ਤੁਹਾਨੂੰ ਮਿਲਦੀ ਹਾਂ ਡਿਨਰ ਟਾਈਮ 'ਤੇ ਬਹੁਤ ਹੀ ਯੰਮੀ ਜਿਹੀ ਰੈਸਪੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਅਤੇ ਚਲੋ ਇੰਜੋਏ ਕਰਦੇ ਹਾਂ ਆਪਣੀ ਕੌਫੀ। ਹੁਣ ਮੈਂ ਆਪਣੀ ਬੈਂਡੇਜ ਉਤਾਰ ਦਿੱਤੀ ਸੀ ਇੱਥੇ ਅਤੇ ਕਾਫੀ ਇੱਚੀ ਜਿਹਾ ਫੀਲ ਹੋ ਰਿਹਾ ਸੀ ਮੈਨੂੰ ਅਤੇ ਤੁਸੀਂ ਦੇਖ ਸਕਦੇ ਆ ਐਟਲੀਸਟ 10 to 12 ਮੇਰੇ ਸਟਿਚਸ ਲੱਗੇ ਆ ਹੱਥ 'ਤੇ ਅਤੇ ਥੋੜ੍ਹੀ ਜਿਹੀ ਸਵੈਲਿੰਗ ਵੀ ਹੈਗੀ ਆ ਅਤੇ ਇਟਸ ਵੈਰੀ ਹਾਰਡ ਯਾਰ ਬਹੁਤ ਹਾਰਡ ਆ ਮੈਨੂੰ ਹੈ ਨਾ। ਕੰਮ ਮੈਂ ਕਰਦੀ ਹਾਂ ਬਟ ਹੱਥ ਮੇਰਾ ਨਾ ਸਮਟਾਈਮ ਐਕਸੀਡੈਂਟਲੀ ਜ਼ਿਆਦਾ ਪੁਸ਼ ਹੋ ਜਾਂਦਾ ਹੈ ਅਤੇ ਬਹੁਤ ਪੇਨ ਹੁੰਦੀ ਆ। ਅਤੇ ਹੁਣ ਮੈਂ ਜਾਣਾ ਮੰਡੇ ਫਿਜੀਓ ਕੋ ਅਤੇ ਦੇਖਦੇ ਕੀ ਕਹਿੰਦਾ ਆ ਬਟ ਇਟਸ ਰੀਅਲੀ ਹਾਰਡ।
ਵੈਜਿਸ ਸਾਰੀਆਂ ਮੈਂ ਚੌਪ ਕਰ ਲਈਆਂ ਆ ਤੇ ਹੁਣ ਆਪਾਂ ਸੈਂਡਵਿਚ ਨੂੰ ਅਸੈਂਬਲ ਕਰਾਂਗੇ। ਤੇ ਮੈਂ ਇੱਥੇ ਲਿਆ ਬਰਾਊਨ ਬ੍ਰੈਡ ਤੇ ਜਸਟ ਅਪਲਾਈ ਕੀਤਾ ਹੈ ਬਟਰ ਤੇ ਉਸ ਤੋਂ ਬਾਅਦ ਮੈਂ ਅਪਲਾਈ ਉੱਪਰ ਰੱਖ ਰਹੀ ਹਾਂ ਪਨੀਰ ਦੇ ਸਲਾਈਸਿਸ। ਤੇ ਜੇ ਤੁਸੀਂ ਚਾਹੋ ਤੁਸੀਂ ਇਹਦੇ ਵਿੱਚ ਚੀਜ਼ ਵੀ ਯੂਜ਼ ਕਰ ਸਕਦੇ ਆ, ਚੀਜ਼ ਦਾ ਸਲਾਈਸ ਰੱਖ ਸਕਦੇ ਆ ਸਭ ਤੋਂ ਪਹਿਲਾਂ, ਬਟ ਮੈਂ ਪਨੀਰ ਦਾ ਸਲਾਈਸ ਰੱਖਦੀ ਹਾਂ ਕਿਉਂਕਿ ਚੀਜ਼ ਕੋਈ ਵੀ ਲਾਈਕ ਨਹੀਂ ਕਰਦਾ ਇੰਨੀ ਖਾਣੀ। ਤੇ ਅਨੀਅਨ ਰੱਖ ਦਿੱਤੇ ਆ ਤੇ ਉੱਪਰ ਰੱਖ ਦਿੱਤਾ ਆ ਆਪਾਂ ਟਮੈਟੋ। ਤੇ ਆਹ ਵਾਲੀ ਜਿਹੜੀ ਸੌਸ ਆ ਇਹ ਹੈਗੀ ਗਾਰਲਿਕ ਮਿਓਨੀਜ਼ ਦੀ ਤੇ ਇਹ ਹੈਗੀ ਆ ਕੋਸ ਤੋਂ ਮਿਲਦੀ ਆ ਬਟ ਬਹੁਤ ਸਵਾਦ ਹੁੰਦੀ ਇਹ ਵਾਲੀ, ਬਾਕੀ ਮਿਓਨੀਜ਼ ਨਾਲੋਂ ਵੱਖਰੀ ਹੁੰਦੀ ਆ। ਤੇ ਉੱਪਰ ਮੈਂ ਪਾਇਆ ਥੋੜ੍ਹਾ ਜਿਹਾ ਇਹਦੇ ਉੱਤੇ ਗਾਰਲਿਕ ਸਾਲਟ। ਤੇ ਮੈਂ ਐਕਚੁਅਲੀ ਬਣਾ ਰਹੀ ਹਾਂ 3 ਲੇਅਰਸ ਵਾਲਾ ਸੈਂਡਵਿਚ। ਐਕਚੁਅਲੀ ਮੈਂ ਕੱਲ੍ਹ ਬਣਾਇਆ ਸੀਗਾ ਮਨਚੂਰੀਅਨ ਤੇ ਮੈਂ ਮਨਚੂਰੀਅਨ ਸੈਂਡਵਿਚ ਬਣਾ ਰਹੀ ਹਾਂ ਇਸ ਟਾਈਮ। ਤੇ ਜਿਹੜੀ ਗ੍ਰੇਵੀ ਸੀ ਉਹ ਸਾਰੀ ਮੇਰੀ ਡਰਾਈ ਹੋ ਗਈ ਤੇ ਬੋਲਸ ਰਹਿ ਗਈਆਂ ਸੀਗੀਆਂ ਤੇ ਫਰਾਈਡ ਰਾਈਸ ਦੇ ਨਾਲ ਖਾਣ ਲਈ ਬਣਾਇਆ ਸੀਗਾ ਤੇ ਗ੍ਰੇਵੀ ਸਾਰੀ ਮੁੱਕ ਗਈ ਤੇ ਸਿਰਫ ਬੋਲਸ ਰਹਿ ਗਈਆਂ ਤੇ ਉਹਦੇ ਹੁਣ ਮੈਂ ਸੈਂਡਵਿਚ ਬਣਾ ਰਹੀ ਹਾਂ। ਤੇ ਇੱਥੇ ਰੱਖ ਦਿੱਤੀ ਹਾਂ ਮੈਂ ਮਨਚੂਰੀਅਨ ਬੋਲਸ ਤੇ ਉੱਪਰ ਲਗਾ ਰਹੀ ਹਾਂ ਐਵੋਕਾਡੋ। ਜੇ ਤੁਸੀਂ ਐਵੋਕਾਡੋ ਦੇ ਵਿੱਚ ਲਗਾ ਕੇ ਖਾਣਾ ਨਹੀਂ ਪਸੰਦ ਕਰਦੇ ਹੌਟ ਕਰਕੇ ਤਾਂ ਤੁਸੀਂ ਐਜ਼ ਏ ਡਿਪ ਬਣਾ ਕੇ ਵੀ ਇਹਨੂੰ ਖਾ ਸਕਦੇ ਆ ਜਿੱਦਾਂ ਵੀ ਤੁਹਾਨੂੰ ਪਸੰਦ ਆ। ਤੇ ਥੋੜ੍ਹੀ ਜਿਹੀ ਪਾਈ ਆ ਮੈਂ ਇਹਦੇ ਵਿੱਚ ਚਿੱਲੀ ਸੌਸ ਕਰਕੇ ਮੈਂ ਜਿਹੜਾ ਮਨਚੂਰੀਅਨ ਸੀ ਉਹ ਮਾਈਲਡ ਹੀ ਸੀਗਾ, ਇੰਨਾ ਸਪਾਈਸੀ ਨਹੀਂ ਸੀਗਾ। ਤੇ ਉੱਪਰ ਦੀ ਫਿਰ ਮੈਂ ਪਾ ਰਹੀ ਹਾਂ ਗਾਰਲਿਕ ਮਿਓਨੀਜ਼ ਤੇ ਬਸ ਇਹਨੂੰ ਆਪਾਂ ਕਰ ਦੇਵਾਂਗੇ ਬੰਦ। ਇਟਸ ਵੈਰੀ ਈਜ਼ੀ ਸੈਂਡਵਿਚ। ਤੇ ਹੁਣ ਆਪਾਂ ਇਹਨੂੰ ਕਰਾਂਗੇ ਟੋਸਟ, ਥੋੜ੍ਹਾ ਜਿਹਾ ਬਟਰ ਲਾ ਲਵਾਂਗੇ ਟੋਸਟਰ ਤੇ ਤਾਂ ਜੋ ਇਹ ਕ੍ਰਿਸਪੀ ਹੋ ਜਾਵੇ। ਤੇ ਥੋੜ੍ਹਾ ਜਿਹਾ ਬਟਰ ਆਪਾਂ ਉੱਪਰਲੀ ਸਾਈਡ 'ਤੇ ਵੀ ਲਾਵਾਂਗੇ ਤਾਂ ਇਹਨੂੰ ਆਪਾਂ ਗ੍ਰਿਲ ਕਰਾਂਗੇ। ਸੈਂਡਵਿਚ ਹੋ ਗਿਆ ਹੈ ਆਪਣਾ ਗ੍ਰਿਲ ਤੇ ਰੈਡੀ। ਤੇ ਹੁਣ ਮੈਂ ਇੰਜੋਏ ਕਰੂੰਗੀ ਆਪਣਾ ਡਿਨਰ। ਤੁਸੀਂ ਦੇਖ ਸਕਦੇ ਆ ਕਿੰਨਾ ਸੋਹਣਾ ਕ੍ਰਿਸਪੀ ਤੇ ਗੋਲਡਨ ਕਲਰ ਆਇਆ ਹੈ ਸੈਂਡਵਿਚ ਵਿੱਚ। ਤੇ ਇੱਦਾਂ ਦਾ ਤੁਸੀਂ ਜੰਮੀ ਜਿਹਾ ਸੈਂਡਵਿਚ ਬਣਾ ਕੇ ਆਪਣੇ ਘਰ ਵਿੱਚ ਫਰੈਸ਼ ਖਾ ਸਕਦੇ ਆ, ਤੁਹਾਨੂੰ ਬਾਹਰ ਜਾਣ ਦੀ ਵੀ ਲੋੜ ਨਹੀਂ ਹੈਗੀ। ਤੇ ਮੇਰਾ ਡਿਨਰ ਰੈਡੀ ਆ। चलो दुद्धू सारा कुछ पैकअप करो, रखो ਉਹਦੇ ਵਿੱਚ ਡਰਾਅ 'ਚ ਰੱਖੋ ਕਾਗਾ ਆਪਣੇ। I don't watch TV. Mama, don't watch TV. Okay. ਆਪਾਂ ਲੱਗੇ ਆ ਹੁਣ ਸੌਣ। ਆ ਮੇਰਾ ਚੱਲ ਰਿਹਾ ਆ ਡਿਫਿਊਜ਼ਰ I can see. I and can see. okay, you can't see babu, it's night time. Mama, on the light. ਤੇ ਹੁਣ ਲੱਗੇ ਆਪਾਂ ਸੌਣ। ਮੇਰਾ ਡਿਫਿਊਜ਼ਰ ਚੱਲ ਰਿਹਾ ਹੈ, ਆਇਲ ਡਿਫਿਊਜ਼ਰ। ਬਹੁਤ ਸੋਹਣੀ ਸਮੈਲ ਆ ਰਹੀ ਹੈ, ਮਿੰਨੀ ਜਿਹੀ ਸਮੈਲ ਆ ਰਹੀ ਹੈ, ਬਹੁਤ ਸੋਹਣੀ। ਤੇ ਇੱਕ ਨਾ ਰਿਲੈਕਸੇਸ਼ਨ ਜਿਹਾ ਮਿਲ ਰਿਹਾ ਆ। ਇਟਸ ਵੈਰੀ ਗੁੱਡ ਐਂਡ ਵੰਸ ਅਗੇਨ ਥੈਂਕ ਯੂ ਭਾਜੀ ਐਂਡ ਦੀਦੀ। ਤੇ ਹੈ ਨਾ ਆਪਣਾ ਕਲਰ ਵੀ ਚੇਂਜ ਕਰਦਾ ਹੈ, ਚੇਂਜਿੰਗ ਕਲਰ, ਡਿਫਰੈਂਟ ਕਲਰ ਹੋ ਰਿਹਾ ਹੈ।
ਤੇ ਬਟ ਸਮੈਲ ਬਹੁਤ ਸੋਹਣੀ ਆ। ਥੈਂਕ ਯੂ। ਤੇ ਹੁਣ ਆਪਾਂ ਕਰਾਂਗੇ ਨੀ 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 ਤੇ ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ 'ਚ। ਬਾਏ ਬਾਏ ਗਾਇਸ, ਸੀ ਯੂ ਇਨ ਦ ਨੈਕਸਟ ਵੀਡੀਓ। ਜੇ ਤੁਸੀਂ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ 'ਚ। ਥੈਂਕਸ, ਬਾਏ।